सवेरे भी यह बेनती की है कि साडा नानक शाही संबत 594 अज तो शुरू होया है। कई सिख संगत का कहना है कि बाबा जी कि अज नवा साल कितना हो गया, अज तो साल का तीजा महीना शुरू होंगे, मार्च चल पाया तो नवा साल कितना। जो आप ईसवी कैलेंडर मुताबक जनवरी फरवरी मनाते हैं, 31 दसंबर रात को समागम करके केक कट के सड़कों के उत्ते घूम के नवे साल दियां बधाइयां दिंदियां खिमा करे, वो नवा साल साडा नहीं, वो नवा साल ईसाई धर्म का है। क्योंकि अंग्रेजों के आने तो बाद जिथे आप उन्हां दियां रोह रीतियां उन्हां दी पोशाक वो अपनाई है, उसे नाल ही उन्हां दा कैलेंडर उन्हां दे दिहाड़े वो भी आपां नाल ही कबूल कर ले हन, जां इदां कह लईए कि सहजे सहजे यह प्रवृत्ति साडे विच आ गई। हौली हौली आपां देसी महीने वो मनाउणे खत्म कर दित्ते ते जनवरी फरवरी वो सारिआं नूं याद होण लग पिआ। अज साडे बच्चिआं नूं पुछो कि देसी महीनिआं दे ना आउंदे ने, कोई कोई टावां बच्चा होवेगा जिसनूं देसी महीनिआं दे ना याद ने, सौण भादों अस्सू कत्तक मगर इस प्रकार जनवरी फरवरी सब नूं याद। हुण इह क्यों शुरू होया, जदों अंग्रेजां दी आमद होई हिंदुस्तान दी धरती दे उत्ते ते वो अपने नाल ही ये ईसवी कैलेंडर लैके आए। ईसवी तो भाव जिमें अज चलता 2022 ईसवी, ईसवी कहने हैं ना, ईसवी तो भाव है कि 2022 साल पहला ईसाई धर्म के पैगंबर ईसा जी का जन्म होया सी, पैगंबर यीशु मसीह जी उन्हां दा जन्म होया सी यरूशलम की धरती के माता मरियम की कुख चों। ते अंग्रेज उत्थों दी अपना कैलेंडर शुरू करदे ने, ये अंग्रेजां दा ईसाई धर्म का। इस तरह मुसलमानां दा अपना कैलेंडर है, उन्हां दा कैलेंडर है हिजरी कैलेंडर। किसी मुसलमान नूं पुछो तुसी अपने दिहाड़े किवें मनाउंदे हो, ईद जुम्मा रोजे ये किवें मनाउंदे, वो आखणगे असीं हिजरी कैलेंडर मुताबक मनाउंदे हां। सारे धर्मां दा आपो अपना कैलेंडर है, पर साडे सिखां दा असी अपना विरसा आप छड्डी बैठे हाँ। ते हुण जा के पंच दे विच जागृति आई है, ते वड्डे पद्धर ते साडे सिख पंच दीआं सिरमौर संस्थावां श्रोमणी गुरुद्वारा प्रबंधक कमेटी ते बाकी होर जितनिया भी संपर्दावां हन बड़े उत्साह दे नाल ये नानक शाही संबत अज दे दिन नवा साल मना रहे हैं। सार संगत जी गुरु ग्रंथ साहिब महाराज विच किधरे भी जनवरी फरवरी नहीं मिलेगा किधरे भी। हाँ देसी महीने उन्हां दे नां सारे मिलणगे, अस्सू कत्तक पोह माघ बसाख ये सारे महीने मिलणगे। ते गुरु ग्रंथ साहिब महाराज ने भी जिहड़ियां तरीकां दसियां ने वह भी बिक्रमी कैलेंडर के अनुसार है। आवन 78 है, जान 97 है, होर भी उठसी मर्द का चेला, ये सारिया तरीकां बिक्रमी कैलेंडर अनुसार ने, उस अनुसार ही साढ़े गुरपुरब मनाए जाते। हम पंथ दे विच ये भी रौला चलता जी, कलगीधर महाराज का गुरपुरब कदे 5 जनवरी आता, कदे 11 जनवरी, एक तरीक रखी जाए, एक तरीक मिथलो कि 11 जनवरी मनाना। पर साध संगत जी जदों महाराज का प्रकाश होया उदों तां जनवरी है ही नहीं सी, उदों पोह सुदी 7वीं सी जदों कलगीधर महाराज ने प्रकाश लिया। जदों गुरु नानक देव महाराज ने प्रकाश लिया उदों कोई अक्टूबर नवंबर नहीं सी, गुरु नानक महाराज ने प्रकाश लिया कत्तक की पूर्णमाशी
इस करके कत्तक की पूर्णमाशी चाहे अक्टूबर में आवे चाहे नवंबर के असी उस अनुसार ही गुरपुरब मनाने। कलगीधर महाराज का गुरपुरब पोस की सत्तवीं चाहे 5 जनवरी आवे चाहे 11 जनवरी चाहे 20 जनवरी असी उदो ही मनाने। इस गल तो संगत सुचेत हो नवा साल जो चढ़िया है 554 ते संग्रांद दियां तो संग्रांद का यह महीना है जिस दे बाबत महाराज ने उपदेश दिता चेत गोविंद अराधी होवे आनंद घना। कहिंदे चेत दे महीने दे विच जे उस गोविंद की आराधना की जाए ना गोविंद गो कही धरती बिंद कही पालना करने वाला जिहड़ा सारी धरती की पालना करता है उस परम पिता परमेश्वर की आराधना की जाए तो घना घना कही बहुत आनंद प्राप्त होता है क्योंकि इस महीने के ना बहुती गर्मी होंगी है ना बहुती सर्दी होंगी है बड़ा आनंद बनता है। इस प्रकार महाराज ने चेत के महीने के बाबत यह उपदेश दिता है। तो आप सरबत संगतान संग्रांद दिया अते नवे साल दिया लख लख बधाई। लड़ीवार कथा जो आप जी गुरु पंथ खालसे के इतिहास की सरवण कर रहे हो कि दरबार साहब दे विच एक पापी बैठा मंडियाले दे रहण वाला मस्सा रंगड़ जिसने दरबार साहब दे विच वेसवा नचाई है कंजरियां दा नाच वेखदा जिथे महाराज का प्रकाश हुंदा सी उस जगह ते पापी ने पलंगा डा लिया हुक्का पिंदा गुड़ गुड़ करता दरबार साहब दे विच ही थुक सुटदा है। जिथे गुरबाणी का रस भिन्ना कीर्तन हुंदा सी उत्थे हुण तरह तरह के लच्चर नाच चलते हैं सारा पंजाब सिखा तो खाली हो गया। जकरिया खां ने ऐलान कर दिता कि जिथे कोई सिख दिख जाए उसनु फड़ के कतल कर दिता जाए कोई सुनवाई नहीं कोई अपील दलील नहीं बस मार दिता जाए जड़ा कोई सिख का पता दसेगा उसनु 10 रुपये इनाम कोई सिख की धौन वट के लियावेगा उसनु 80 रुपये इनाम। सिखा के सिरां दे मुल पए तो पूरा पंजाब सिखा तो खाली हो गया। कोई सिख हिमालय के पर्वतों के कंधर में लुक के दिन कट दे कोई इधर राजस्थान बीकानेर के जंगलों रेगिस्तान के चले गए। इस तरह भाई मताब सिंह मीरा कोटिया जिन्होंने ग्रंथ लिखा ना उन्होंने दादा जी मताब सिंह जी वो बीकानेर के रेगिस्तान के बैठे ने एक सिख उत्थे आया पंजाब तो मताब सिंह जी पुछते ने वीरा पंजाब का की हाल है दस। वो कहिंदा मताब सिंह जी की पुछते हो मेरी छाती फटदी आ वो गल दसन लग्या मेरे कन्ना तो वो गल सुनी नहीं जाती मेरे मुख तो बोलिया नहीं जाता मेरा गच भर आता है। दरबार साहब दे विच एक चौधरी मंडियाले का मस्सा रंगड़ आ के बैठ गया। दरबार साहब दे विच कंजरियां नचाउंदा है हुक्का पिंदा है उत्थे थुक सुटदा शराबां दे दौर चलदे। मताब सिंह नूं बड़ा गुस्सा आया वो कहिंदा पंजाब दे विच सिख मर गए ने सारे कि किसी ने उन्हूं रोकिया नहीं मस्से रंगड़ नूं। वो सिख कहण लगा बाबा जी जिवें तुसीं पंजाब चों भज के आ गए हो उवें असीं आ गए हां उवें बाकी सिख भी आ गए किहड़ा रोके तुरकां नूं किहड़ा नत पा सकदा उन्हां नूं। ये गल सुन के भाई मताब सिंह जी तैयार होए कहिंदे मैं रोकांगा जे उस मस्सा रंगड़ नूं मारदिआं होइआं लड़दिआं होइआं मेरा सिर भी लै जावे तां वी लेखे विच लगेगा गुरु के। मताब सिंह तैयार होया उहदे नाल ही दूसरा सिंह भी छाल मार के खड़ा हो गया माड़ी कंबो की रहण वाला भाई सुखा सिंह तरखाण जाति तों। ये दोवें सिंह बीकानेर तों चले ने उस वेले जथेदार जी बाबा बुढ़ा सिंह उन्हां तों आग्या लै के चले ने। राह दे विच आए ते बाबा दीप सिंह जी नूं मिले साबो की तलवंडी। उस वेले पंथ दे विच ये गल चल रही सी
भी दसम ग्रंथ साहिब की बीड़ उस दे विच्चों चरित्र अते जो 24 अवतार की बाणी है वह अलग कर दिती जाए या एको ही रखी जाए। तो पंथ ने उन्हों का भी फैसला राय पूछी भी तुसी सलाह दिओ। वह सिंह कहण लगे बाबा जी तुसी वड्डे हो बजुर्ग हो साडे तो, ते बाबा दीप सिंह साहब जी असी यह बेनती करते हैं जे असी मस्से रंगड़ का सिर वड के लै आए तो बीड़ एको ही जिल्द दे विच हो जाए, जे असी ना पहुँच सकीए वापस उत्थे ही मर जाइए तो फिर जिवें पंथ का फैसला बीड़ा वक् वक् कर लियो। ये दोवें सिंह पहुँचते ने अरदास की गुरु रामदास पातशाह महाराज के चरणों में, महाराज जी कृपा करो बस असी मस्से रंगड़ का सिर झटकाना, बस असी उत्थे तक पहुँच जाइए थोड़े दरबार तक, क्योंकि तुरकों का पहरा लगा हुआ। हुण गुरु रामदास पातशाह महाराज ने बिद बनाई, दोपहर का वेला भादों का महीना सी, मीह पै के हटिया तो धरती के विचों बड़ी हुमस निकलती, बड़ी गर्मी निकलती धरती विचों। दोपहर के समय तुरकों दीआं जिन्नीआं फौजां सन कोई सिपाही दरख्तां दे थले आराम करदा, कोई रोटी पानी खा के ऊंघ रिहा, कोई सुत्ता पिया, दोपहर नूं सारे आराम कर रहे ने दरबार साहब के आले दुआले सरोवर कोल दरख्तों के थले बैठे। तो भाई सुखा सिंह मताब सिंह ने मुसलमाना वाला भेस बनाया, लम्मा जिहा चोगा पाया, तलवारां अपनियां चोलियां तो थले कर रही, मुसलमाना वर्गी पग बन ली उच्चे नूं कुल्ला जिहा करके, तो दो थैले भर ले ठीकरियां दे, घुमिहार के इलाके तो जाके उत्तों दो थैले भरे ठीकरियां दे मोढ़ियां दे धरी आण। पहरेदार पुछदा कित्थे जांदे हो, वो कहिंदे जी असीं पट्टी तो आए हाँ, नंबरदार हाँ, तो चौधरी साहब नूं मामला देना मस्से रंगड़ जी नूं, बड़ा मामला इकट्ठा होया पिया सी कई महीनों का, तो असीं मामला तारना है। कहिंदा चलो चले जाओ। भाई सुखा सिंह मताब सिंह ने दर्शनी ड्यूटी के कोल आके घोड़े खड़ाए, लाची बेर के नाल घोड़े बन्ने जिन्हों छोटे छोटे लाचिया वर्गे बेर लगते ने, उत्थे घोड़े बन के दोवें सूरमे अंदर गए। अंदर जाके दरबार साहब ते सरगल दे उत्ते मत्था टेकिया, सामने मस्सा रंगड़ बैठा, वह सोचता भी मैनू मत्था टेकते ने, पर वह तो गुरु रामदास महाराज का दरबार समझ के मत्था टेकते। सिंघा ने मत्था टेकिया, अंदर आए, मस्सा रंगड़ कहिंदा कौन हो किवें आए हो, वह कहिंदे जी मामला लैके आए हाँ। वह कहिंदा लियाओ लोड़ है माया की, कहां कोई नशा आएगा, कोई जरा नशा पानी करांगे। मताब सिंह ने वह बोरी सुटी थैलियां, जो मस्सा रंगड़ चुक के वह थैली चकन लगा, उस वेले चोले के थले तो तलवार कट के उसका कद्दू वर्गा सिर ला के सुट दिता। दूसरे सिंह भाई सुखा सिंह ने आले दुआले के जिन्हें सी जड़े विचकार बैठे से दरबार साहब के, कोई तबले वाला कोई वेसवा, सारे वढ़ के रख दिते। हाए हाए चीक चिहाड़ा पैन लग गया, कोई सरोवर के विच छाला मार गया अपनी जान बचा के। हुण जिस प्रकार वे दोवें सूरमे भाई सुखा सिंह ते मताब सिंह मस्से रंगड़ का सिर वढ़ के पंथ के चरणों में हाजिर करते हैं, उस कथा नूं सरवण करन लई मनोबिरतियां इन्हां शहीदां सिंघां दे चरणां विच टकाईए, गुरु दरबार दे विच हाजरी लवांदे आ। समूह माई भाई आखणा करिए जी सतनाम श्री वाहेगुरु साहिब जी, सतनाम श्री वाहेगुरु साहिब जी। भाई सुखा सिंह मताब सिंह बरछे दे विच दा सिर परो के मस्से रंगड़ दा उथों हरन भरन हो गए, घोड़ियां ते पलाकी मार के फिर घोड़ न चढ़ करी सवारी, इकदम पला छिना दे उत्ते लाची बेर कोल जाके घोड़े खोले ने ते हरन भरन हो गए, ते पिछे बड़ा रौला पै गया। छेड़ सौ घोड़े रल गए चल, इकदम पला छिना दे विच एक खिन दे विच घोड़े भजा के चलां दे विच वड़ गए। जड़ा दुश्मन तुरकों दियां फौजां वो बैठे अजे देखते ने दरख्तों के थले, उन्होंने की पता भी की हो गया अंदर दरबार साहब के विच की होया, वो तो बैठे ऊंघते ने आराम करते छां के थले।
इस प्रकार मसे रंगण की बात बनी, जेडे पापी ने कंजरिया नचाइया वेसवा का नाच वेख्या, उस मसे रंगण नू शिखर दुपहर गुरु के योध्या ने चटका दिता। ਕਿਤਕ ਦੇਰ ਕਰ ਰੌਲਾ ਪਇਓ, ਕਹਿੰਦੇ ਇਸ ਪ੍ਰਕਾਰ ਕਈ ਦੇਰ ਬਾਅਦ ਤਾਂ ਰੌਲਾ ਪਿਆ। ਜਿਹੜੇ ਅੰਦਰ ਸੀ ਨਾ ਦਰਬਾਰ ਸਾਹਿਬ, ਜੋ ਤਬਲੇ ਵਾਲੇ, ਉਹ ਵੇਸਵਾ, ਬਾਕੀ ਔਰ ਜਿੰਨੇ ਪਹਿਰੇਦਾਰ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ 15-20 ਮਿੰਟ ਤਾਂ ਇਹ ਬਣ ਕੇ ਗਿਆ। ਭਲਾ ਚੰਗਾ ਨਾਚ ਵੇਖਦੇ ਸੀ, ਵੇਸਵਾ ਨੱਚਦੀ, ਘੁੰਗਰੂ ਵੱਜਦੇ ਸੀ, ਬੜਾ ਸੁੰਦਰ ਨਾਚ ਹੁੰਦਾ ਸੀ, ਸ਼ਰਾਬਾਂ ਪੀਂਦੇ, ਅਤੇ ਕੌਣ ਆਏ ਜਿਹੜੇ ਬਿਜਲੀ ਵਾਂਗੂ ਆਏ ਅਤੇ ਮਾਰ ਕੇ ਮੱਸੇ ਰੰਗੜ ਨੂੰ ਲੈ ਗਏ ਹਨੇਰੀ ਦੇ ਵਾਂਗ। 15 ਮਿੰਟ ਤਾਂ ਸਮਝ ਨਹੀਂ ਆਈ ਵੀ ਬਣ ਕੀ ਗਿਆ, ਇਹ ਹੋ ਕੀ ਗਿਆ ਸਾਡੇ ਨਾਲ। ਸਿਖਰ ਦੁਪਹਿਰ ਸੁਣ ਕਿਛ ਦਇਓ, ਤੇ ਕਹਿੰਦੇ ਸਿਖਰ ਦੁਪਹਿਰ ਫਿਰ ਇਹਨਾਂ ਨੇ ਦਰਬਾਰ ਸਾਹਿਬ ਤੋਂ ਬਾਹਰ ਆਏ, ਰੌਲਾ ਪਾਇਆ ਵੀ ਮਾਰ ਗਏ ਚੌਧਰੀ ਨੂੰ, ਮੱਸੇ ਰੰਗੜ ਨੂੰ ਝਟਕਾ ਗਏ ਨੇ, ਦੋ ਬੰਦੇ ਆਏ ਸੀ ਮਾਰ ਕੇ ਗਏ ਨੇ। ਕੀ ਪਹਿਲੋ ਕਿਨ ਕਾਠੀ ਨਾ ਪਾਈ, ਤੇ ਉਸ ਵੇਲੇ ਜਦੋਂ ਰੌਲਾ ਪਿਆ ਨਾ, 15-20 ਮਿੰਟਾਂ ਬਾਅਦ ਬਾਹਰ ਆ ਕੇ ਰੌਲਾ ਪਾਇਆ ਦਰਸ਼ਨੀ ਡਿਓੜੀ ਤੋਂ ਵੀ ਮਾਰ ਗਏ ਨੇ ਚੌਧਰੀ ਨੂੰ। ਉਹਦਾ ਇਕੱਲਾ ਧਾੜੀ ਧੜ ਪਿਆ, ਧੋਣ ਤਾਂ ਹੈ ਹੀ ਕੋਈ ਨਹੀਂ, ਸਿਰ ਚੁੱਕ ਕੇ ਲੈ ਗਏ ਨੇ ਉਹ। ਉਸ ਵੇਲੇ ਅੱਖਾਂ ਜੀਆਂ ਮਲਦੇ ਦਰਖਤਾਂ ਦੀਆਂ ਛਾਵਾਂ ਥੱਲੇ ਤੋਂ ਸੈਨਿਕ ਨਿਕਲੇ ਨੇ, ਪੁੱਛਦੇ ਨੇ ਕੀ ਹੋਇਆ। ਉਹ ਕਹਿੰਦੇ ਆਏ ਸੀ ਦੋ ਬੰਦੇ ਮਾਰ ਕੇ ਚਲੇ ਗਏ, ਅਤੇ ਘੋੜਿਆਂ ਨੂੰ ਕਿਸੇ ਨੇ ਕਾਠੀ ਨਹੀਂ ਸੀ ਪਾਈ ਉਸ ਵੇਲੇ। ਹੁਣ ਘੋੜੇ ਨੂੰ ਕਾਠੀ ਪਾਉਣ ਲੱਗੇ, ਉਹਦੀ ਲਗਾਮ ਬੰਨਣ ਵੇਲੇ ਟਾਈਮ ਤਾਂ ਲੱਗਦਾ, ਤੇ ਕਿਸੇ ਨੇ ਉਸ ਵੇਲੇ ਘੋੜੇ ਨੂੰ ਕਾਠੀ ਨਹੀਂ ਸੀ ਪਾਈ। ਹੁਣ ਮਨ ਚਿੰਤਾ ਕੀ ਨਹੀਂ ਕਾਈ, ਉਹਨਾਂ ਦੇ ਮਨ ਵਿੱਚ ਕਿਹੜੀ ਚਿੰਤਾ ਸੀ, ਸਾਰੇ ਸੈਨਿਕ ਆਰਾਮ ਕਰਦੇ ਵੀ ਅਸੀਂ ਤਾਂ ਪੰਜਾਬ ਵਿੱਚੋਂ ਸਿੱਖ ਮੁਕਾ ਦਿੱਤੇ ਨੇ, ਤੇ ਇੱਥੇ ਕਿਹੜੇ ਸਿੱਖੜੇ ਨੇ ਆਉਣਾ। ਪਤਾ ਤਾਂ ਲੱਗਿਆ ਵੀ ਇਕੱਲੀ ਲਾਸ਼ ਹੀ ਪਈ ਆ, ਸਿਖਰ ਦੁਪਹਿਰੇ ਮਾਰ ਗਏ ਨੇ, ਪਤਾ ਹੁਣ ਤੁਰਕਾਂ ਨੂੰ ਤਾਂ ਲੱਗਾ ਹੈ। ਬਹੁਤੀ ਫੌਜ, ਜਿਨ੍ਹਾਂ ਦੇ ਆਲੇ ਦੁਆਲੇ ਬੜੀ ਫੌਜ ਰਹਿੰਦੀ ਸੀ, ਪੂਰੇ ਦਰਬਾਰ ਸਾਹਿਬ ਨੂੰ ਘੇਰਾ ਪਾਇਆ ਹੋਇਆ ਸੀ। ਰਹੇ ਬਹੁਤ ਗਾਫਲ ਕਰ ਮੌਜ, ਤੇ ਕਈ ਤਾਂ ਐਨ ਰੋਟੀਆਂ ਖਾ ਕੇ, ਪੰਡਾਂ ਦੀਆਂ ਪੰਡਾਂ ਪ੍ਰਸ਼ਾਦੇ ਦੀਆਂ ਛੱਕ ਕੇ ਦਰਖਤਾਂ ਥੱਲੇ ਆਰਾਮ ਕਰਦੇ, ਦੁਪਹਿਰ ਸੁਸਤ ਆ ਰਹੇ ਨੇ, ਆਰਾਮ ਕਰ ਰਹੇ ਨੇ, ਸੌ ਰਹੇ ਨੇ। ਅਲਸਾਨੇ ਦੁਪਹਿਰੇ ਮਾਹੇ, ਇਵੇਂ ਆਲਸ ਦੇ ਮਾਰੇ ਦੁਪਹਿਰ ਨੂੰ ਅੱਖਾਂ ਜੀਆਂ ਮਲਦੇ ਇਹ ਉੱਠੇ ਨੇ ਸੈਨਿਕ। ਨੀਂਦ ਦਵਾਏ ਫਿਰੈ ਤਹਾਹੇ, ਕਿਉਂਕਿ ਨੀਂਦ ਨੇ ਦੱਬਿਆ ਹੋਇਆ ਸੀ, ਰੋਟੀਆਂ ਖਾ ਕੇ ਸੁੱਤੇ ਪਏ ਸਨ ਵੀ ਦੁਪਹਿਰ ਦਾ ਵੇਲਾ, ਵੀ ਸ਼ਾਮ ਨੂੰ ਉੱਠਾਂਗੇ, ਜਦੋਂ ਕਿਤੇ ਸ਼ਰਾਬ ਪੀਣੀ ਹੋਏਗੀ ਸ਼ਾਮ ਨੂੰ ਯਾਦ ਕਰਾਂਗੇ, ਨਮਾਜ਼ਾਂ ਪੜ੍ਹਾਂਗੇ। ਦੋਹਰਾ ਕਾਠੀ ਪਾਏ ਹਥਿਆਰ, ਲੈ ਤੋ ਲੈ ਗਏ ਸਿੰਘ ਦੂਰ, ਤੇ ਆ ਕੇ ਇਹਨਾਂ ਨੇ ਬਾਜੇ ਵਾਲਿਆਂ ਨੇ ਰੌਲਾ ਪਾਇਆ ਜੀ, ਮੱਸੇ ਰੰਗੜ ਨੂੰ ਮਾਰ ਗਏ ਨੇ, ਛੇਤੀ ਆਓ ਸੈਨਿਕੋ, ਘੋੜਿਆਂ ਤੇ ਕਾਠੀਆਂ ਪਾਓ, ਲੱਭੋ ਵੇਖੋ ਜਾ ਕੇ ਵੀ ਉਹ ਕਿੱਧਰ ਨੂੰ ਗਏ ਨੇ। ਮਾਰਿਓ ਸੁਨਬਦਾਰ ਕੋ ਹਾਰੇ ਦੁਖੀ ਦਸੂਰ, ਬੜੀ ਉੱਚੀ ਉੱਚੀ ਬੋਲਦੇ ਨੇ, ਮਾਰ ਗਏ ਨੇ ਚੌਧਰੀ ਨੂੰ, ਛੇਤੀ ਜਾਓ ਘੋੜਿਆਂ ਤੇ ਕਾਠੀਆਂ ਪਾਓ, ਲੱਭੋ ਜਾ ਕੇ ਉਹਨਾਂ ਦੇ ਪਿੱਛੇ ਭੱਜੋ। ਸੋ ਪਈ ਜੈ ਜੈਕਾਰ, ਸਿੰਘ ਨਮਨ ਭਇਓ, ਸਾਰ ਸੰਗਤ ਜੀ ਹੁਣ ਇੱਧਰ ਕਹਿੰਦੇ ਨੇ ਭਾਈ ਬੈਠੋ ਘੋੜਿਆਂ ਦੇ ਉੱਤੇ, ਲੱਭੋ ਜਾ ਕੇ, ਪਰ ਪਤਾ ਹੈ ਨਹੀਂ ਵੀ ਜਾਣਾ ਕਿੱਧਰ ਹੈ, ਉਹ ਕਿੱਧਰ ਨੂੰ ਸਿੰਘ ਆਏ ਨੇ ਤੇ ਕਿੱਧਰ ਨੂੰ ਗਏ ਨੇ। ਘੋੜਿਆਂ ਤੇ ਕਾਠੀਆਂ ਪਾ ਲਈਆਂ, ਪਰ ਇਹ ਨਹੀਂ ਪਤਾ ਜਾਣਾ ਕਿੱਧਰ ਨੂੰ ਹੈ। ਇੱਧਰ ਗੁਰੂ ਕੇ ਪੰਥ ਖਾਲਸੇ ਨੇ, ਦੋਵਾਂ ਸਿੰਘਾਂ ਨੇ ਆ ਕੇ ਗੁਰੂ ਪੰਥ ਖਾਲਸੇ ਦੇ ਚਰਨਾਂ ਵਿੱਚ ਮੱਸੇ ਰੰਗੜ ਦਾ ਸਿਰ ਸੁੱਟਿਆ। ਪੰਥ ਖਾਲਸੇ ਨੇ ਜੈ ਜੈਕਾਰ ਬੁਲਾਈਆ, ਜਕਾਰੇ ਛੱਡੇ ਹਨ। ਦੁਸ਼ਟ ਮਨ ਬਹੁ ਦੁੱਖ ਸੰਤਾਇਓ, ਇਹ ਦੁਸ਼ਟ ਇਸ ਪਾਪੀ ਨੇ ਬੜਾ ਕਹਿਰ ਕਮਾਇਆ ਸੀ ਦਰਬਾਰ ਸਾਹਿਬ ਦੇ ਵਿੱਚ ਮੱਸੇ ਰੰਗੜ ਨੇ। ਮੱਸੇ ਕੋ ਜੋ ਹੁਕੋ ਪਰਿਵਾਰ, ਜਿਹੜਾ ਮੱਸੇ ਰੰਗੜ ਦਾ ਪਰਿਵਾਰ ਸੀ ਨਾ, ਮੱਸੇ ਰੰਗੜ ਦੀ ਘਰ ਵਾਲੀ ਬੇਗਮ, ਉਹ ਸ਼ਾਮਾਂ ਜਿਹਾ ਨੂੰ ਪ੍ਰਸ਼ਾਦਾ ਤਿਆਰ ਕਰਕੇ ਲਿਆਈ ਵੀ ਚੌਧਰੀ ਨੂੰ ਭੁੱਖ ਲੱਗੀ ਹੋਣੀ ਹੈ, ਮੈਂ ਜਾ ਕੇ ਉਹਨੂੰ ਪ੍ਰਸ਼ਾਦਾ ਛਕਾਵਾਂ ਜਾ ਕੇ। ਮਾਹੌਲ ਜਾਏ ਤਿੰਨ ਕਰੀ ਪੁਕਾਰ, ਜਦੋਂ ਪ੍ਰਸ਼ਾਦਾ ਲੈ ਕੇ ਆਈ ਕੀ ਵੇਖਿਆ ਵੀ ਇਕੱਲੀ ਲਾਸ਼ ਹੀ ਪਈ, ਧੜ ਪਿਆ, ਸਿਰ ਹੈ ਹੀ ਕੋਈ ਨਹੀਂ ਮੱਸੇ ਰੰਗੜ ਦਾ। ਉਹ ਦੋਤੜੇ ਮਾਰ ਕੇ ਰੋਈ, ਮੱਸੇ ਰੰਗੜ ਦੀ ਲਾਸ਼ ਚੁੱਕ ਕੇ ਲਾਹੌਰ ਲੈ ਕੇ ਗਈ, ਜ਼ਕਰੀਆ ਖਾਂ ਦੇ ਸਾਹਮਣੇ ਲਾਸ਼ ਰੱਖ ਕੇ ਕਹਿੰਦੀ ਮੈਂ ਤਾਂ ਨਹੀਂ ਇਹਨੂੰ ਦਫਨਾਉਣਾ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਤੂੰ ਕਹਿੰਦਾ ਸੀ ਜ਼ਕਰੀਆ ਖਾਂ ਸਿੱਖ ਖਤਮ ਹੋ ਗਏ ਨੇ, ਇਹ ਕੌਣ ਆਏ ਸੀ ਜਿਹੜੇ ਸਿਖਰ ਦੁਪਹਿਰੇ ਮਾਰ ਗਏ ਨੇ ਮੇਰੇ ਖਾਵੰਦ ਨੂੰ। ਹਮਰੇ ਮੁੰਨੀ ਪਕੜ ਮੰਗਾਵੋ, ਬਾਦਸ਼ਾਹ ਜ਼ਕਰੀਆ ਖਾਂ ਜਿਵੇਂ ਮਰਜ਼ੀ ਕਰ, ਮੇਰੇ ਖਾਵੰਦ ਦੇ ਖੂਨੀ ਇਹਨਾਂ ਦੇ ਕਾਤਲ ਪਕੜ ਕੇ ਇੱਥੇ ਲਾਹੌਰ ਮੰਗਾ।
ਟੁਕ ਟੁਕ ਕਰ ਤਨ ਕੋ ਕਟਕਾਵੋ। ਜਿਵੇਂ ਉਹਨਾਂ ਨੇ ਆ ਮੇਰੇ ਮੱਸੇ ਰੰਗੜ ਦਾ ਸਿਰ ਲਾਇਆ ਨਾ, ਉਵੇਂ ਮੈਂ ਉਹਨਾਂ ਨੂੰ ਟੁਕੜਾ ਟੁਕੜਾ ਕਰਕੇ ਕੱਟਾਂਗੀ। ਨਾਥ ਰਾਮ ਜਾਵੇਂਗੇ ਦਿੱਲੀ, ਨਹੀਂ ਤਾਂ ਫਿਰ ਜੇ ਤੂੰ ਸਾਡੀ ਮਦਦ ਨਹੀਂ ਕਰਨੀ, ਜੇ ਤੂੰ ਮੇਰੀ ਪੁਕਾਰ ਨਹੀਂ ਸੁਣਨੀ, ਅਸੀਂ ਜਾ ਕੇ ਦਿੱਲੀ ਪੁਕਾਰ ਕਰਾਂਗੇ। ਕਰੀ ਨਵਾਬੀ ਤੁਮ ਨੈ ਢਿੱਲੀ, ਹਾਂ ਤੇ ਤੇਰੀ ਨਵਾਬੀ ਢਿੱਲੀ ਕਰ ਦੇਵਾਂਗੇ, ਤੈਨੂੰ ਨਵਾਬੀ ਦੀ ਗੱਦੀ ਤੋਂ ਥੱਲੇ ਲਾਹ ਦੇਵਾਂਗੇ ਸ਼ਿਕਾਇਤ ਕਰਕੇ। ਜਬ ਨਵਾਬ ਨੇ ਜੋ ਸੁਣ ਪਾਇਓ, ਜਦੋਂ ਨਵਾਬ ਨੇ ਸੁਣਿਆ ਵੀ ਮੱਸਾ ਰੰਗੜ ਉਹਦੀ ਲਾਸ਼ ਪਈ ਹੈ, ਕੱਲੀ ਉਹਨੂੰ ਸਿੱਖ ਮਾਰ ਗਏ ਨੇ, ਮੱਸਾ ਰੰਗੜ ਦੀ ਲਾਸ਼ ਪਈ ਹੈ, ਤੇ ਜਕਰੀਆ ਖਾਨ ਬੜਾ ਹੈਰਾਨ ਹੋਇਆ। ਸਿੰਘ ਨਮੱਸਾ ਮਾਰ ਗਵਾਇਓ, ਕਹਿੰਦੇ ਵੀ ਸਿੱਖਾਂ ਨੇ ਮਾਰ ਲਿਆ। ਪਹਿਲਾਂ ਤਾਂ ਯਕੀਨ ਨਾ ਹੋਵੇ ਜਕਰੀਆ ਖਾਨ ਵੀ ਇਹ ਕਿੱਦਾਂ ਹੋ ਸਕਦਾ, ਮੈਂ ਤਾਂ ਸਿੱਖਾਂ ਨੂੰ ਖਤਮ ਕਰ ਦਿੱਤਾ ਸਾਰਿਆਂ ਨੂੰ, ਤੇ ਕੌਣ ਸੀ ਜਿਨ੍ਹਾਂ ਨੇ ਆ ਕੇ ਮੱਸੇ ਰੰਗੜ ਨੂੰ ਮਾਰ ਦਿੱਤਾ ਹੈ। ਪਰੇ ਗਿਰਜ ਜਮ ਸਿੰਘ ਅਸਮਾਨੋ, ਕਹਿੰਦੇ ਸਿੱਖ ਇਹ ਕਿੱਥੋਂ ਆਏ ਸੀ, ਇਹ ਕਿਤੇ ਅਸਮਾਨਾਂ ਤੋਂ ਗਿਰਜਾ ਵਾਂਗੂ ਆਏ ਸੀ। ਤੁਸੀਂ ਆਲੇ ਦੁਆਲੇ ਪਹਿਰਾ ਦਿੰਦੇ ਸੀ ਦਰਬਾਰ ਸਾਹਿਬ ਦੇ, ਸਾਰੇ ਸਰੋਵਰ ਦੇ ਆਲੇ ਦੁਆਲੇ ਤੁਹਾਡੀਆਂ ਚੌਂਕੀਆਂ ਲੱਗੀਆਂ ਹੋਈਆਂ, ਤੇ ਸਿੱਖ ਕਿੱਥੋਂ ਵੜ ਗਏ ਦਰਬਾਰ ਸਾਹਿਬ ਦੇ ਵਿੱਚ, ਇਹ ਕਿਤੇ ਉੱਪਰੋਂ ਆਏ ਜਾਂ ਧਰਤੀ ਵਿੱਚੋਂ ਪੈਦਾ ਹੋਏ ਸਨ। ਆਵਤ ਜਾਵਤ ਕਿਨੈ ਨਾ ਜਾਣੋ, ਤੇ ਸਾਰੇ ਸੈਨਿਕਾਂ ਨੂੰ ਬੁਲਾ ਲਿਆ ਜਕਰੀਆ ਖਾਨ ਨੇ ਵੀ, ਖੜੇ ਹੋ ਜਾਓ ਲਾਈਨ ਦੇ ਵਿੱਚ, ਤੁਸੀਂ ਦੱਸੋ ਸਿੱਖਾਂ ਨੂੰ ਆਉਂਦੇ ਵੇਖਿਆ, ਤੇ ਜੇ ਆਉਂਦੇ ਨਹੀਂ ਉਹਨਾਂ ਨੂੰ ਕਿਹੜੇ ਪਾਸੇ ਤੁਸੀਂ ਜਾਂਦੇ ਕਿਸੇ ਨੇ ਵੇਖਿਆ ਹੈ। ਕਿਨੈ ਨਾ ਜਾਣੇ ਲੈ ਕਹਿ ਰਹੇ, ਉਹ ਸੈਨਿਕ ਕਹਿੰਦੇ ਜੀ ਮਹਾਰਾਜ ਅਸੀਂ ਨਹੀਂ ਵੇਖਿਆ ਕਿਧਰੇ ਜਾਂਦੇ, ਅਸੀਂ ਤਾਂ ਦਰਖਤਾਂ ਦੀ ਛਾਂ ਥੱਲੇ ਰੋਟੀਆਂ ਖਾ ਕੇ ਸੁੱਤੇ ਪਏ ਸੀ, ਅਸੀਂ ਨਹੀਂ ਜੀ ਕਿਧਰੇ ਜਾਂਦੇ ਵੇਖਿਆ। ਕਿਨੈ ਨਾ ਜਾਣੇ ਵਹਿ ਕਹਿ ਗਏ, ਇਹ ਨਹੀਂ ਪਤਾ ਉਹ ਕਿੱਧਰੋਂ ਆਏ ਸੀ ਤੇ ਕਿੱਧਰ ਝਾੜੀਆਂ ਵਿੱਚ ਜਾ ਕੇ ਲੁਕ ਗਏ ਨੇ। ਐਸੀ ਸੁਣ ਨਵਾਬ ਧਰ ਹਰੀ, ਜਦੋਂ ਇਹ ਗੱਲ ਨਵਾਬ ਜਕਰੀਆ ਖਾਨ ਨੇ ਸੁਣੀ ਹੈ, ਮਛਲੀ ਜਲ ਗਨ ਜਿਮ ਤੜਫਰੀ, ਤੇ ਨਵਾਬ ਨੂੰ ਅੱਗ ਲੱਗੀ ਜਕਰੀਆ ਖਾਨ ਨੂੰ, ਜਿਵੇਂ ਮੱਛੀ ਤੜਫਦੀ ਹੈ ਨਾ ਪਾਣੀ ਤੋਂ ਬਿਨਾਂ, ਉਵੇਂ ਜਕਰੀਆ ਖਾਨ ਨੂੰ ਸੱਤੀ ਕੱਪੜੇ ਅੱਗ ਲੱਗ ਗਈ। ਕਹੇ ਮੰਗਾਵੋ ਪਰਜਾ ਸਾਰੀ, ਕਹਿੰਦਾ ਮੈਂ ਨਹੀਂ ਇਹ ਗੱਲਾਂ ਸੁਣਨੀਆਂ ਤੁਹਾਡੀਆਂ, ਮੰਗਾਓ ਸਾਰੀ ਪਰਜਾ, ਜਿੰਨੇ ਲੋਕ ਨੇ ਲਾਹੌਰ ਦੇ, ਮਾਝੇ ਦੇ, ਅੰਮ੍ਰਿਤਸਰ ਦੇ, ਸਾਰੇ ਲਿਆ ਕੇ ਇੱਥੇ ਖੜੇ ਕਰੋ, ਪੁੱਛੋ ਉਹਨਾਂ ਤੋਂ। ਗਏ ਜੋ ਹਮਰੇ ਲਿਖ ਦਰਬਾਰੀ, ਤੇ ਲਿਆਓ ਸਾਰੇ ਦਰਬਾਰੀਆਂ ਨੂੰ ਹੁਕਮ ਦਿੱਤਾ ਵੀ ਮੇਰੇ ਸਾਹਮਣੇ ਪੇਸ਼ ਕਰੋ। ਜਾ ਕਰ ਹਮ ਤੇ ਖਾਏ ਜਗੀਰ, ਤੇ ਕਹਿੰਦੇ ਜਿਹੜੇ ਇਨਾਮ ਲੈਂਦੇ ਸੀ ਨਾ ਵੀ ਅਸੀਂ ਜੀ ਸਿੱਖਾਂ ਦੀਆਂ ਗਰਦਨਾਂ ਵੱਢ ਕੇ ਲਿਆਏ ਹਾਂ, ਆ ਦਿਓ 80 ਰੁਪਈਏ, ਸਿੱਖ ਦਾ ਪਤਾ ਦੱਸਿਆ ਦਿਓ 10 ਰੁਪਈਏ, ਜਿਹੜੇ ਇਨਾਮ ਲੈਂਦੇ ਸੀ, ਸਰੋਪੇ ਲੈਂਦੇ ਸੀ, ਜਗੀਰਾਂ ਲੈਂਦੇ ਸੀ, ਬੁਲਾਓ ਹੁਣ ਉਹਨਾਂ ਨੂੰ, ਬੁਲਾਓ ਜੰਡਿਆਲੇ ਦੇ ਹਰ ਭਗਤ ਨਰੰਜੀਆਂ ਜੀ ਨੂੰ, ਬੁਲਾਓ ਕਰਮੇ ਨੂੰ, ਬੁਲਾਓ ਰਾਮੇ ਰੰਧਾਵੇ ਨੂੰ, ਸਾਰਿਆਂ ਨੂੰ ਮੰਗਾਇਆ ਆਪਣੇ ਦਰਬਾਰ ਦੇ ਵਿੱਚ ਪੇਸ਼ ਕੀਤਾ ਹੈ। ਆਪ ਹੁਣ ਕੋ ਕਰ ਦਿਓ ਤਕੀਰ, ਕਹਿੰਦਾ ਹੁਣ ਮੈਂ ਉਹਨਾਂ ਦੀ ਖਬਰ ਲਵਾਂਗਾ ਵੀ ਤੁਸੀਂ ਤਾਂ ਕਹਿੰਦੇ ਸੀ ਸਿੱਖ ਖਤਮ ਹੋ ਗਏ ਨੇ। ਨਿਰੰਜਨੀਆਂ ਹਰ ਭਗਤ ਬੁਲਾਇਆ, ਤੇ ਹੁਣ ਕੌਣ ਕੌਣ ਬੁਲਾਇਆ ਆਪਣੇ ਦਰਬਾਰ ਵਿੱਚ, ਲਾਹੌਰ ਸਭ ਤੋਂ ਪਹਿਲਾਂ ਬੁਲਾਇਆ ਹਰ ਭਗਤ ਨਿਰੰਜਨੀਆਂ, ਜਿਹੜਾ ਸਿੱਖਾਂ ਦੀਆਂ ਖਬਰਾਂ ਦਿੰਦਾ ਸੀ, ਸੂਹਾਂ ਦਿੰਦਾ ਸੀ। ਕਰਮਾ ਛੀਨਾ ਸਾਥੇ ਆਇਆ, ਤੇਰਾ ਕਰਮਾ ਛੀਨਾ ਰੰਧਾਵਿਆਂ ਦਾ ਇਹ ਵੀ ਬੁਲਾਇਆ ਹੈ। ਰਾਮਾ ਰੰਧਾਵਾ ਸੱਦ ਮੰਗਾਇਆ, ਰਾਮਾ ਰੰਧਾਵਾ ਇਹ ਵੀ ਬੁਲਾ ਲਿਆ, ਇਹਨੂੰ ਵੀ ਤਲਬ ਕੀਤਾ ਲਾਹੌਰ। ਜੋਧ ਨਗਰੀਏ ਨੂੰ ਫਰਮਾਇਆ, ਫਿਰ ਜਿਹੜਾ ਜੋਧਾ ਸੀ ਨਗਰੀਆ ਇਸਨੂੰ ਵੀ ਆਪਣੇ ਕੋਲ ਸੱਦਿਆ ਹੈ। ਬਿਨ ਬੁਲਾਏ ਮਜੀਠੀਏ ਆਏ, ਤੇ ਆ ਮਜੀਠੇ ਵਾਲੇ ਜਿਨ੍ਹਾਂ ਨੇ ਬੜੇ ਸਿੱਖਾਂ ਦੀ ਸੂਈ ਦਿੱਤੀ ਸੀ, ਖਬਰ ਦਿੱਤੀ ਸੀ, ਉਹ ਮਜੀਠੀਆ ਬਿਨਾਂ ਬੁਲਾਈ ਆ ਗਿਆ। ਜਦੋਂ ਉਹਨੂੰ ਪਤਾ ਲੱਗਾ ਨਾ ਵੀ ਮੱਸਾ ਰੰਗੜ ਮਰ ਗਿਆ, ਉਹ ਬਿਨਾਂ ਬੁਲਾਈ ਪਹੁੰਚ ਗਿਆ ਦਰਬਾਰ ਦੇ ਵਿੱਚ। ਸੋ ਇਨ ਸਿੰਘਨ ਬਹੁਤ ਅਕਾਏ, ਤੇ ਸਾਰਿਆਂ ਨੂੰ ਲਿਆ ਕੇ ਖੜਾ ਕਰ ਲਿਆ ਦਰਬਾਰ ਦੇ ਵਿੱਚ। ਕਹਿ ਲਓ ਸਭ ਹੀ ਲੋਕ ਲਿਖਿਆ, ਤੇ ਕਹਿੰਦੇ ਉਹ ਤੁਸੀਂ ਤਾਂ ਕਹਿੰਦੇ ਸੀ ਵੀ ਪੂਰੇ ਪੰਜਾਬ ਵਿੱਚੋਂ ਸਿੱਖਾਂ ਨੂੰ ਮੁਕਾ ਦਿੱਤਾ ਸੀ, ਸਿੱਖਾਂ ਦਾ ਖੁਰਾ ਖੋਜ ਖਤਮ ਕਰ ਦਿੱਤਾ ਹੈ। ਆਪਣੇ ਗਿਰਦੇ ਸੋਗ ਨਹੀਂ ਏ, ਤੇ ਤੁਸੀਂ ਆਪਣੇ ਆਲੇ ਦੁਆਲੇ ਬੜੇ ਕਹਿੰਦੇ ਕਹਾਉਂਦੇ ਸੀ ਵੀ ਅਸੀਂ ਜੀ ਆਪਣੇ ਇਲਾਕਿਆਂ ਦੇ ਵਿੱਚ ਇੱਕ ਸਿੱਖ ਵੀ ਜਿਉਂਦਾ ਨਹੀਂ ਰਹਿਣ ਦਿੱਤਾ। ਦੋਹਰਾ ਕਹਿਓ ਸੋ ਸਭ ਨੂੰ ਬੁਲਾਏ ਕਹਿ ਪੈਦਾ ਉਸੇ ਕਰੇ ਹੋ। ਹਾਂ ਹੁਣ ਜਕਰੀਆ ਖਾਨ ਸਾਰਿਆਂ ਦੀ ਨਾ ਕਲਾਸ ਲੈਂਦਾ ਖੜਾ ਕੇ, ਇਹਨਾਂ ਡੰਡਿਆਲੇ ਵਾਲਿਆਂ ਦੀ, ਮਜੀਠੀਏ ਦੀ, ਰੰਧਾਵਿਆਂ ਦੀ, ਕਰਮੇ ਛੀਨੇ ਦੀ। ਉਹ ਕਹਿੰਦਾ ਵੀ ਗੱਲ ਸੁਣ ਲਓ, ਮੇਰੇ ਤੋਂ ਇਨਾਮ ਲੈਂਦੇ ਹੋ ਤੁਸੀਂ ਆ ਕੇ, ਸਰੋਪੇ ਲੈਂਦੇ ਹੋ, ਮੇਰੇ ਤੋਂ ਜਗੀਰਾ ਲੈਂਦੇ ਹੋ, ਜਿਵੇਂ ਮਰਜ਼ੀ ਕਰੋ,
जिन्हें मसे रंगण नू मारिया उसनू जिवें मर्जी पैदा करके लियावो। मसा मारियो जन सिंघन आर सो हमको देहो। जिसने भी मसे रंगण नू खत्म कीता कतल कीता सुखर गपैरे उसनू लिया के मेरे सामने पेश कीता जावे। सो भई ना तो तुमको साथ मिलावे। जे तुसी मैनू पेश ना करवाए ओ कातल नहीं तो मैं फिर थानू भी उना दे वांगू समझांगा। उमरी ती हम जान गवावे ते मैं थानू भी जान तो मार दवांगा। जकरिया खान ने यह धमकी दिती इन्हां नू लियाओ लभ के जिथों मर्जी पैदा करो उन्हां कातलां नू लभो जाके पंजाब दे विच जे नाल मेरे सामने पेश कीते कुछ दिनां विच मैं थानू भी जानो मार दवांगा। सिंघन को दम्मा तुम किया। हां तुसीं तां आख्या कि वी सिंघां नू असीं खतम कर दित्ता मार दित्ता सारिआं नू। तुम कहो सिंह हम रहन ना दिया। तुसी तां कहिंदे सी वी पंजाब विच असीं इक सिख वी जिउंदा नहीं रहन दित्ता। पिंडां दे पिंड खाली कर दित्ते सिखां तों बिना। सिखां दे घर घाट अग ला के फूक दित्ते। उन्हां दीआं जमीनां ते तुसी कब्जा कर लिता। ते हां आ कितनों जम पए ने हुण इह कौण आ गए जिहड़े सिखर दुपहरे मसे रंगण नूं मार गए ने। आ लाश पई आ वेख उहदी सिर तां उहदा दिखदा कोई नहीं। ਇਹ ਕੌਣ ਆਇਆ ਸੀ ਮੇਰੇ ਸਾਹਮਣੇ ਪੇਸ਼ ਕਰੋ ਦੇ ਕਾਤਲਾਂ ਨੂੰ। ਜਹਾਂ ਰਹਿ ਸਿੰਘ ਹਮੈ ਬਤਾਵੋ। ਜਿੱਥੇ ਜਿੱਥੇ ਵੀ ਆ ਸਿੰਘ ਰਹਿੰਦੇ ਨੇ ਮੈਨੂੰ ਲਿਆ ਕੇ ਪੱਕੀ ਖਬਰ ਦਿਓ। ਇਸ ਜਗ੍ਹਾ ਕੀ ਮਿੱਟੀ ਪਟਾਵੋ। ਮੈਂ ਉਸ ਜਗ੍ਹਾ ਦੀ ਮਿੱਟੀ ਤੱਕ ਪਟਾ ਕੇ ਰੱਖ ਦੇਵਾਂਗਾ ਜਿੱਥੇ ਸਿੱਖਾਂ ਦਾ ਵਾਸਾ ਹੈ। ਰਹਿ ਸਿੰਘ ਜਾ ਨਗਰੀ ਮਾਹੀ। ਜਿਹੜੇ ਸਿੰਘ ਕਿਸੇ ਨਗਰ ਕਿਸੇ ਪਿੰਡ ਕਿਸੇ ਘਰ ਦੇ ਵਿੱਚ ਲੁਕੇ ਹੋਣਗੇ। ਪਰੋਂ ਕਤਲ ਸੱਚ ਢੀਲ ਨਾ ਕਾਈ। ਮੈਂ ਉਸ ਪੂਰੇ ਪਿੰਡ ਨੂੰ ਹੀ ਮੈਂ ਕਤਲ ਕਰ ਦੇਣਾ ਹੈ। ਕਿਤੇ ਢਿੱਲ ਨਾ ਕਰੋ ਕਿਤੇ ਢਿੱਲ ਨਾ ਵਰਤੀ ਜਾਵੇ ਕਿਤੇ ਨਮੋਚੀ ਨਾ ਵਰਤੀ ਜਾਵੇ ਕਿਧਰੇ ਦਇਆ ਨਾ ਦਿਖਾਈ ਜਾਵੇ ਪਿੰਡਾਂ ਦਾ ਪਿੰਡ ਉਹ ਕਤਲ ਕਰ ਦਿੱਤਾ ਜਾਵੇ। ਗੋਹਲਾ ਜੋ ਬਤਾਵੇ ਸਿੰਘ ਕੋ ਨਾਮ ਧਾਮ ਉਹ ਗ੍ਰਾਮ। ਜਿਹੜੇ ਵੀ ਮੱਸੇ ਰੰਗੜ ਦੇ ਕਾਤਲਾਂ ਦਾ ਅਤਾ ਪਤਾ ਦੱਸੇਗਾ ਉਹਦਾ ਪਿੰਡ ਉਹਨਾਂ ਦਾ ਨਾਂ ਦੱਸੇਗਾ। ਦੇਵੇ ਕਿਸੇ ਫੜਾਏ ਜੋ ਪਾਵੇ ਘਨੋ ਇਹ ਨਾਮ। ਜਿਹੜਾ ਕੋਈ ਮੱਸੇ ਰੰਗੜ ਦੇ ਕਾਤਲਾਂ ਦਾ ਪਤਾ ਦੱਸੇਗਾ ਨਾ ਮੈਨੂੰ ਮੈਂ ਉਹਨਾਂ ਨੂੰ ਘਣਾ ਇਨਾਮ ਦੇਵਾਂਗਾ ਬਹੁਤਾ ਇਨਾਮ ਉਹਨਾਂ ਨੂੰ ਦੇਵਾਂਗਾ। ਜੋ ਪਈ ਹਰ ਭਗਤ ਨਿਰੰਜਨੀ ਐਸੇ ਕਹਿਓ। ਉਸ ਵੇਲੇ ਹਰ ਭਗਤ ਨਿਰੰਜਨੀਆ ਜਿਹੜਾ ਇਹਨਾਂ ਚੋਂ ਸਾਰਿਆਂ ਤੋਂ ਮੋਹਰੀ ਸੀ ਜਿਹਨੇ ਬੜੇ ਸਿੱਖਾਂ ਨੂੰ ਮਰਵਾਇਆ ਉਹ ਹਰ ਭਗਤ ਨਿਰੰਜਨੀਆ ਮੂਹਰੇ ਹੋਇਆ ਉਹ ਅੱਗੇ ਹੋ ਕੇ ਬੋਲਦਾ ਕਹਿੰਦਾ ਹੈ। ਮਤਾਬ ਸਿੰਘ ਇੱਕ ਭੰਗੂ ਭਇਓ। ਉਹ ਕਹਿੰਦਾ ਜੀ ਬਾਦਸ਼ਾਹ ਸਲਾਮਤ ਮੈਨੂੰ ਪਤਾ ਨਾਮ ਮੈਂ ਦੱਸਦਾ। ਜਿਹੜੇ ਦੋ ਬੰਦੇ ਆਏ ਸੀ ਨਾ ਦੁਪਹਿਰ ਵੇਲੇ ਜਿਹੜੇ ਮਾਰ ਗਏ ਨੇ ਮੱਸੇ ਨੂੰ ਉਹਨਾਂ ਵਿੱਚੋਂ ਇੱਕ ਦਾ ਨਾਮ ਹੈ ਮਤਾਬ ਸਿੰਘ ਅਤੇ ਉਹਦਾ ਪਿੰਡ ਆ ਮੀਰਾਂ ਕੋਟੀਆ ਭੰਗੂ ਗੋਦ ਹੈ। ਮਤਾਬ ਸਿੰਘ ਉਹਦਾ ਨਾਂ ਹੈ ਅਤੇ ਮੀਰਾਂ ਕੋਟ ਉਸਦਾ ਪਿੰਡ ਹੈ। ਮੀਰਾਂ ਕੋਟ ਦੱਸਿਓ ਗ੍ਰਾਮ। ਅਤੇ ਉਹ ਮੀਰਾਂ ਕੋਟ ਪਿੰਡ ਦੇ ਵਿੱਚ ਰਹਿੰਦਾ ਉੱਥੇ ਉਸਦਾ ਵਾਸਾ ਹੈ। ਅੰਮ੍ਰਿਤਸਰ ਤੇ ਤ੍ਰੈ ਕੋ ਥਾਮ। ਅਤੇ ਅੰਮ੍ਰਿਤਸਰ ਤੋਂ ਤਿੰਨ ਕੋਹਾਂ ਦੀ ਦੂਰੀ ਤੇ ਉਹਦਾ ਪਿੰਡ ਰਹਿੰਦਾ ਹੈ ਵੱਸਦਾ ਹੈ। ਮੀਰ ਸਿਕੰਬਰ ਅਲੀ ਜਗੀਰ। ਅਤੇ ਉੱਥੇ ਇੱਕ ਸੈਯਦ ਰਹਿੰਦਾ ਸੀ ਮੀਰ ਸਿਕੰਬਰ ਅਤੇ ਉਸਨੂੰ ਉਹਦੇ ਨਾਂ ਦੇ ਉੱਤੇ ਉਹ ਪਿੰਡਾਂ ਦੀ ਜਗੀਰ ਲੱਗੀ ਹੋਈ ਹੈ। ਸਾ ਦਈ ਕਰਤਮੋ ਪੀਰ। ਅਤੇ ਉਹ ਬੜਾ ਪੀਰਾਂ ਦਾ ਪੀਰ ਬੜਾ ਔਲੀਆ ਅਵਤਾਰ ਬੜਾ ਕਹਿੰਦਾ ਕਹਾਉਂਦਾ ਪੀਰ ਆ ਸਿਕੰਬਰ। ਨਵਾਬ ਸੋ ਸੈਯਦ ਲਇਓ ਬੁਲਾਏ। ਅਤੇ ਨਵਾਬ ਕਹਿੰਦਾ ਬੁਲਾਓ ਉਸਨੂੰ ਉਹ ਸਿਕੰਬਰ ਪੀਰ ਨੂੰ ਵੀ ਉਹਨੂੰ ਮੇਰੇ ਕੋਲ ਸੱਦ ਕੇ ਲਿਆਵੋ ਤਲਬ ਕਰੋ। ਸੱਠ ਦਿਨੋ ਸਹਿ ਚੜਾਏ। ਅਤੇ ਕਹਿੰਦੇ ਉਹਨੂੰ ਵੀ ਨਾਲ ਲੈ ਜਾਓ ਪੀਰ ਨੂੰ ਉਹਨੂੰ ਪੁੱਛੋ ਵੀ ਤੇਰੇ ਇਲਾਕੇ ਦੇ ਵਿੱਚ ਮੀਰਾਂ ਕੋਟੀਆਂ ਪਿੰਡ ਪੈਂਦਾ ਅਤੇ ਪਿੰਡ ਦੇ ਵਿੱਚ ਮਤਾਬ ਸਿੰਘ ਦਾ ਘਰ ਪਤਾ ਕਰ ਅਤੇ ਉਹਨੂੰ ਫੜ ਕੇ ਲਿਆਓ ਮੇਰੇ ਕੋਲ। ਉਮਰੋ ਪਿੰਡ ਕਰ ਕਤਲ ਨਾ ਕਰੋ। ਅਤੇ ਕਹਿੰਦਾ ਵੀ ਜੇ ਤੂੰ ਮੈਨੂੰ ਪਤਾ ਦੱਸਦਾ ਨਾ ਉਸ ਕਾਤਲ ਦਾ ਸਿੱਖ ਦਾ ਫਿਰ ਮੈਂ ਤੇਰਾ ਪੂਰਾ ਪਿੰਡ ਮੈਂ ਕਤਲ ਨਹੀਂ ਕਰਾਂਗਾ। ਸਿੰਘ ਰਾਖਣ ਤੇ ਤੁਮ ਨਾ ਡਰੋ। ਹਾਂ ਤੈਨੂੰ ਪਤਾ ਨਹੀਂ ਵੀ ਸਿੱਖਾਂ ਨੂੰ ਤੂੰ ਆਪਣੇ ਇਲਾਕੇ ਵਿੱਚ ਰੱਖਿਆ ਹੋਇਆ ਤੈਨੂੰ ਮੇਰਾ ਡਰ ਨਹੀਂ ਸਤਾਉਂਦਾ ਤੈਨੂੰ ਮੇਰਾ ਕੋਈ ਖੌਫ ਨਹੀਂ ਹੈ। ਦੋਹਰਾ ਫੌਜ ਜਾਏ ਪਿੰਡ ਘੇਰੇ ਓ ਸੈਯਦ ਕੱਛ ਨਾ ਵਸਾ। ਸਾਰ ਸੰਗਤ ਜੀ ਉਸ ਵੇਲੇ ਲਾਹੌਰ ਤੋਂ ਫੌਜ ਚੱਲੀ ਹੈ ਹਰ ਭਗਤ ਨਿਰੰਜਨੀਆ ਸਿਕੰਬਰ ਪੀਰ ਅਤੇ ਫੜਨ ਗਏ ਨੇ ਮੀਰਾਂ ਕੋਟ ਪਿੰਡ ਦੇ ਵਿੱਚ ਭਾਈ ਮਤਾਬ ਸਿੰਘ ਨੂੰ ਗ੍ਰਿਫਤਾਰ ਕਰਨ ਗਏ ਹਨ। ਮੱਥਾ ਖਹਿਰਾ ਪੈਂਚ ਤੋ ਲੀਨੋ ਸੂ ਫੜਾਏ। ਅਤੇ ਪਿੰਡ ਦਾ ਇੱਕ ਪੰਚ ਸੀ ਨੱਥਾ ਖਹਿਰਾ ਮੀਰਾਂ ਕੋਟ ਪਿੰਡ ਦਾ ਉਹ ਪਿੰਡ ਦਾ ਪੰਚ ਮੂਹਰੇ ਹੋਇਆ ਅਤੇ ਉਸਨੂੰ ਆ ਕੇ ਗ੍ਰਿਫਤਾਰ ਕਰ ਲਿਆ ਨੱਥੇ ਖਹਿਰੇ ਨੂੰ।
ਜੋ ਕੋਈ ਨੂਰਦੀਨ ਤੋਂ ਫੌਜ ਸਰਦਾਰ ਸਾਰ ਸੰਗਤ ਜੀ ਜਿਹੜੀ ਫੌਜ ਭੇਜੀ ਨਾ ਲਾਹੌਰ ਤੋਂ ਉਸ ਫੌਜ ਦਾ ਸਰਦਾਰ ਸੀ ਫੌਜਦਾਰ ਨੂਰਦੀਨ ਨੂਰਦੀਨ ਨੇ ਉਹ ਮੀਰਾਂਕੋਟ ਪਿੰਡ ਦਾ ਪੰਚ ਨੱਥਾ ਖਹਿਰਾ ਕੋ ਗ੍ਰਿਫਤਾਰ ਕਰ ਲਿਆ ਇਸਨੇ ਸੋ ਕੀਓ ਉਚਾਰ ਤੇ ਫੌਜਦਾਰ ਬੋਲਿਆ ਕਹਿਣ ਲੱਗਾ ਹੈ ਤੁਮਰੀ ਜਾਨ ਛੁਟਸੀ ਨਾਹੀਂ ਤੇ ਕਹਿੰਦਾ ਉਹ ਫੌਜਦਾਰ ਨੂਰਦੀਨ ਵੀ ਉਹ ਪੰਚ ਤੂੰ ਮੀਰਾਂਕੋਟ ਪਿੰਡ ਦਾ ਪੰਚ ਹੈ ਨੱਥੇ ਖਹਿਰਿਆ ਤੇਰੀ ਜਾਨ ਨਹੀਂ ਹੁਣ ਛੁੱਟਣ ਲੱਗੀ ਜੇ ਤੂੰ ਆਪਣੀ ਜਾਨ ਦੀ ਸਲਾਮਤੀ ਚਾਹੁੰਦਾ ਹੈ ਜੇ ਤੂੰ ਆਪਣੀ ਜਾਨ ਬਖਸ਼ੀ ਚਾਹੁੰਦਾ ਹੈ ਸਾਡੇ ਕੋਲੋਂ ਬਿਨ ਮਹਤਾਬ ਸਿੰਘ ਲਜਾਏ ਜਹਾਹੀ ਤਾਂ ਫਿਰ ਮਹਤਾਬ ਸਿੰਘ ਨੂੰ ਪੇਸ਼ ਕਰ ਜਿਵੇਂ ਮਰਜ਼ੀ ਜਿੱਥੇ ਮਰਜ਼ੀ ਲੱਭ ਚਾਹੇ ਆਕਾਸ਼ ਪਾੜ ਚਾਹੇ ਧਰਤੀ ਨੂੰ ਖੋਦ ਜਿੱਥੋਂ ਮਰਜ਼ੀ ਪੈਦਾ ਕਰ ਤੇ ਮਹਤਾਬ ਸਿੰਘ ਨੂੰ ਮੇਰੇ ਸਾਹਮਣੇ ਲਿਆ ਮਹਤਾਬ ਸਿੰਘ ਕੋ ਕੀਜੈ ਹਾਜ਼ਰ ਹਾਜ਼ਰ ਕਰ ਮਹਤਾਬ ਸਿੰਘ ਨੂੰ ਇੱਥੇ ਮੇਰੇ ਸਾਹਮਣੇ ਇਸੇ ਵੇਲੇ ਜਿਵੇਂ ਮਰਜ਼ੀ ਕਰ ਲਿਆ ਕੇ ਪੇਸ਼ ਕਰ ਬਚੈ ਨਾ ਸੋ ਜੋ ਰਖੈ ਲੁਕਾਦਰ ਜਿਸਨੇ ਵੀ ਤੇਰੇ ਇਲਾਕੇ ਵਿੱਚ ਮਹਤਾਬ ਸਿੰਘ ਨੂੰ ਪਨਾਹ ਦਿੱਤੀ ਹੈ ਯਾਦ ਰੱਖੀ ਉਹ ਬਚੇਗਾ ਨਹੀਂ ਉਹਦਾ ਘਰ ਘਾਟ ਬੀਵੀ ਬੱਚੇ ਕਤਲ ਕਰਕੇ ਉਹਦੇ ਘਰ ਨੂੰ ਅੱਗ ਲਾ ਕੇ ਫੂਕ ਦਿੱਤਾ ਜਾਵੇਗਾ ਬਾਬ ਨੱਥੇ ਨੇ ਉਸ ਕੋ ਕਹੀ ਉਸ ਵੇਲੇ ਨਾ ਪਿੰਡ ਦਾ ਪੰਚ ਨੱਥਾ ਖਹਿਰ ਹੈ ਉਹ ਧਰਮਾਤਮਾ ਬੰਦਾ ਸੀ ਤੇ ਸਾਧ ਸੰਗਤ ਜੀ ਜਿਹੜਾ ਨੱਥਾ ਖਹਿਰ ਹੈ ਨਾ ਇਹ ਮਹਤਾਬ ਸਿੰਘ ਦਾ ਮਿੱਤਰ ਸੀ ਪਿੰਡ ਦੇ ਵਿੱਚ ਮਹਤਾਬ ਸਿੰਘ ਦਾ ਮਿੱਤਰ ਸੀ ਆ ਪੰਚ ਨੱਥਾ ਖਹਿਰ ਤੇ ਨੱਥਾ ਖਹਿਰਾ ਉਸ ਵੇਲੇ ਹੱਥ ਜੋੜ ਕੇ ਬੋਲਿਆ ਕਹਿਣ ਲੱਗਾ ਮਹਤਾਬ ਸਿੰਘ ਅਬ ਹਾਜ਼ਰ ਨਹੀਂ ਉਹ ਕਹਿੰਦਾ ਜੀ ਤੁਸੀਂ ਪੂਰਾ ਪਿੰਡ ਚਾਹੇ ਛਾਨ ਮਾਰ ਲਓ ਮੀਰਾਂਕੋਟ ਕਿਸੇ ਵੀ ਘਰ ਦੇ ਵਿੱਚ ਤੁਹਾਨੂੰ ਮਹਤਾਬ ਸਿੰਘ ਨਹੀਂ ਲੱਭੇਗਾ ਜਾਨ ਹਮਾਰੀ ਹਾਜ਼ਰ ਆਹੀ ਮਹਤਾਬ ਸਿੰਘ ਤਾਂ ਹੈ ਨਹੀਂ ਪਰ ਜੇ ਤੁਸੀਂ ਆਖਦੇ ਹੋ ਤਾਂ ਮੇਰੀ ਜਾਨ ਹਾਜ਼ਰ ਦੇ ਜਾਨ ਦੇ ਨਾਲ ਹੀ ਤੁਹਾਨੂੰ ਸਾਹ ਆਉਣਾ ਤੁਹਾਨੂੰ ਰੱਜ ਆਉਣਾ ਤਾਂ ਮੇਰੀ ਜਾਨ ਲੈ ਲਓ ਮੈਨੂੰ ਕਤਲ ਕਰ ਦਿਓ ਮੈਨੂੰ ਮਾਰ ਦਿਓ ਪਰ ਮਹਤਾਬ ਸਿੰਘ ਤਾਂ ਪਿੰਡਾਂ ਦੇ ਵਿੱਚ ਨਹੀਂ ਹੈ ਹਮਕੋ ਮਾਰੋ ਰੱਖੋ ਚਾਹੀ ਤੁਸੀਂ ਮੈਨੂੰ ਚਾਹੇ ਮਾਰੋ ਚਾਹੇ ਰੱਖ ਲਵੋ ਪਰ ਮਹਤਾਬ ਸਿੰਘ ਪਿੰਡ ਵਿੱਚ ਨਹੀਂ ਰਹਿੰਦਾ ਨੂਰਦੀਨ ਨੇ ਫਿਰ ਤੋਂ ਕਹਿਓ ਉਹ ਨੂਰਦੀਨ ਉਹ ਗੱਲ ਸੁਣ ਕੇ ਨੱਥੇ ਖਹਿਰੇ ਦੀ ਬੋਲਦਾ ਕਹਿੰਦਾ ਹੈ ਲਜਾਏ ਪੁੱਤਰ ਤਿਸ ਚਾਹੇ ਤੂੰ ਦਿਓ ਨੱਥਾ ਖਹਿਰਾ ਕਹਿੰਦਾ ਜੇ ਮਹਤਾਬ ਸਿੰਘ ਨਹੀਂ ਉਹਦੇ ਘਰ ਦਾ ਕੋਈ ਮੈਂਬਰ ਦਾ ਹੋਊਗਾ ਉਹਦੀ ਕੋਈ ਘਰ ਵਾਲੀ ਉਹਦਾ ਕੋਈ ਬੱਚਾ ਕੋਈ ਛੋਟਾ ਨਿਆਣਾ ਕੋਈ ਤਾਂ ਹੋਊਗਾ ਉਹਦਾ ਮਾਂ ਉਹਦਾ ਬਾਪ ਉਹੀ ਲਿਆ ਕੇ ਪੇਸ਼ ਕਰ ਉਹ ਮੇਰੇ ਸਾਹਮਣੇ ਲਿਆ ਕੇ ਹਾਜ਼ਰ ਕਰ ਸਭ ਨੱਥੇ ਤਕਰਾਰ ਸੁਕੀ ਉਸ ਵੇਲੇ ਨੱਥਾ ਖਹਿਰੇ ਨੇ ਇਹ ਗੱਲ ਸੋਚੀ ਹੈ ਵਿਚਾਰਦਾ ਹੈ ਲਿਆਉ ਢੋਲ ਜੋ ਰੱਖੋ ਜੀਓ ਉਹ ਕਹਿੰਦਾ ਜੀ ਠੀਕ ਹੈ ਮੈਂ ਜਾਣਾ ਉਹਨਾਂ ਦੇ ਘਰ ਦੇ ਵਿੱਚ ਮੀਰਾਂਕੋਟ ਪਿੰਡ 'ਚ ਵੇਖਦਾ ਵੀ ਮਹਤਾਬ ਸਿੰਘ ਦੇ ਘਰ ਦੇ ਵਿੱਚ ਕੌਣ ਹੈ ਜਿਹੜਾ ਉਹਦੇ ਪਰਿਵਾਰ ਦਾ ਮੈਂਬਰ ਹੋਵੇਗਾ ਉਹ ਮੈਂ ਲਿਆ ਕੇ ਤੁਹਾਨੂੰ ਫੜਾ ਦੇਵਾਂਗਾ ਹੁਣ ਭਾਖਿਓ ਵੈ ਜੀਵਤ ਨਾਹੀਂ ਤੇ ਉਹ ਕਹਿੰਦਾ ਜੀ ਉਹਨਾਂ ਦੇ ਟੱਬਰ ਵੀ ਤਾਂ ਫਿਰ ਕੋਈ ਜਿਉਂਦਾ ਹੀ ਨਹੀਂ ਰਿਹਾ ਨਾ ਮਹਤਾਬ ਸਿੰਘ ਦੀ ਮਾਂ ਨਾ ਮਹਤਾਬ ਸਿੰਘ ਦਾ ਪਿਤਾ ਕੋਈ ਜਿਉਂਦਾ ਹੀ ਨਹੀਂ ਰਿਹਾ ਬਚੈ ਔਲਾਦ ਨਾ ਸਿੰਘ ਖੂਨੀ ਕਾਹੀ ਕਹਿੰਦੇ ਜੀ ਸਿੰਘਾਂ ਦਾ ਤਾਂ ਸਾਰਾ ਕੁਝ ਹੀ ਤੁਸੀਂ ਮਾਰ ਦਿੱਤਾ ਪਰਿਵਾਰ ਤੁਸੀਂ ਤਾਂ ਪੰਜਾਬ ਵਿੱਚ ਕੋਈ ਜਿਉਂਦਾ ਹੀ ਨਹੀਂ ਛੱਡਿਆ ਬਾਲਕ ਤੈ ਨੱਥਾ ਕਬ ਗਏ ਹੋ ਸਾਰ ਸੰਗਤ ਜੀ ਉਸ ਵੇਲੇ ਨੱਥਾ ਖਹਿਰਾ ਉਹ ਘਰ ਦੇ ਵਿੱਚ ਗਿਆ ਨੂਰਦੀਨ ਕਹਿੰਦਾ ਜਿਵੇਂ ਮਰਜ਼ੀ ਕਰ ਉਹਦੇ ਘਰ ਦੇ ਵਿੱਚੋਂ ਕੋਈ ਉਹਦਾ ਰਿਸ਼ਤੇਦਾਰ ਕੋਈ ਪੁੱਤਰ ਕੋਈ ਸਾਕ ਸੰਬੰਧੀ ਹੋਵੇਗਾ ਪੇਸ਼ ਕਰ ਲਿਆ ਕੇ ਤੇ ਫਿਰ ਨੱਥਾ ਖਹਿਰਾ ਗਿਆ ਤੇ ਮਹਤਾਬ ਸਿੰਘ ਦੇ ਘਰ ਦੇ ਵਿੱਚ ਉਹਦਾ ਛੋਟਾ ਜਿਹਾ ਬੱਚਾ ਖੇਡ ਰਿਹਾ ਸੀ 5-6 ਸਾਲ ਦਾ ਜਿਹਦਾ ਨਾਂ ਹੈ ਭਾਈ ਰਾਏ ਸਿੰਘ ਉਹ ਛੋਟਾ ਜਿਹਾ ਪੁੱਤਰ ਘਰ ਦੇ ਵਿੱਚ ਖੇਡਦਾ ਸੀ ਵੇਖ ਬਾਲ ਕੇ ਸੀ ਸਹਿਲੇ ਉਹ ਸਾਰੀ ਸੰਗਤ ਜੀ ਉਹ ਬੱਚੇ ਨੂੰ ਖੇਡਦੇ ਨੂੰ ਵੇਖ ਕੇ ਨਾ ਰਾਏ ਸਿੰਘ ਨੇ ਆਪਣਾ ਸਿਰ ਹਿਲਾਇਆ ਕਹਿੰਦਾ ਵੀ ਨਾ ਇਹ ਕੰਮ ਮੈਂ ਨਹੀਂ ਕਰਾਂਗਾ ਇਹ ਕੰਮ ਮੇਰੇ ਤੋਂ ਨਹੀਂ ਆਉਣਾ ਵੀ ਆ ਮੈਂ ਖੇਡਦਾ ਬੱਚਾ ਮਹਤਾਬ ਸਿੰਘ ਦਾ ਪੁੱਤਰ ਫੜਾ ਦੇਵਾਂ ਆਹ ਕੰਮ ਮੈਂ ਨਹੀਂ ਕਰਨਾ ਮੈਂ ਜੋ ਬਾਲਕ ਦੇ ਫੜਾਏ ਹੁਣ ਸੋਚਦਾ ਨੱਥਾ ਖਹਿਰਾ ਕਹਿੰਦਾ ਜੇ ਮੈਂ ਇਹ 5-6 ਸਾਲ ਦਾ ਬੱਚਾ ਜੇ ਮੈਂ ਫੜਾ ਦੇਵਾਂ ਆ ਜੇ ਮੈਂ ਇਹ ਖੇਡਦਾ ਜਿਹਾ ਬੱਚਾ ਮੈਂ ਫੜਾ ਦੇਵਾਂ ਬਾਲਕ ਤੁਰਕ ਦੇਣਗੇ ਕਾਏ ਇਹਨਾਂ ਤੁਰਕਾਂ ਨੇ ਤਾਂ ਉਸੇ ਵੇਲੇ ਬਾਲਕ ਨੂੰ ਪਟਕਾ ਕੇ ਮਾਰਨਾ ਅਤੇ ਉਹਦੀ ਜਿੰਦ ਕੱਢ ਲੈਣੀ ਹੈ ਉਸੇ ਵੇਲੇ ਬੱਚੇ ਨੂੰ ਕਤਲ ਕਰ ਦੇਣਾ ਇਹਨਾਂ ਤੁਰਕਾਂ ਨੇ ਦੋਹਰਾ ਫੜਾਏ ਮਰਾਵਾਂ ਬਾਲਕੋ ਵਿੱਚ ਪੰਚਾ ਮਿਲੇ ਨਥਾ ਹਾਂ ਹੁਣ ਨੱਥਾ ਕਹਿਰਾ ਸੋਚਦਾ ਕਹਿੰਦਾ ਵੀ ਜੇ ਮੈਂ ਇੰਨਾ ਵੱਡਾ ਕੁਫਰ ਕਰ ਦਿੱਤਾ ਮੈਂ ਆਪਣੇ ਗੁਆਂਢੀ ਦਾ ਬੱਚਾ ਫੜਾ ਦਿੱਤਾ ਇਹਨਾਂ ਪਾਪੀਆਂ ਨੇ ਮਾਰ ਦੇਣਾ
ते मैं पंचां दे विच मैं की शोभा पावांगा। पंचां तो भाव है श्रेष्ठ लोग जिहड़े सच्चे ईमानदार लोग। कहिंदे पिंड वालिआं दा मैनूं कहिणा फिर मैनूं ताने मारनगे वी उह मत्थे कह रिहा चंगा कीता तूं महताब सिंह दा पुत्तर फड़ा दित्ता खेडदा होइआ इह किधर दी तेरी दयानतदारी है तेरी ईमानदारी है। कहिंदे जे मैं किदां कर दित्ता मैं की मूँह दिखावांगा। मांगै सिंघन च पुत्र को दरगै कलंक लंघाओ। मत्था कह रहा सोचदा कहिंदा जे महताब सिंह पिंड विच आ गया ते उन्हें मेरे तो मेरा पुत्र मंगना है। वी नत्थे कह रहा तू पिंड दा पंच है ते पिंड दी जिम्मेवारी तेरी बनदी है लिया मेरा पुत्र किथे है। कहिंदे मैं फिर अपने मित्र नूं की मूँह दिखावांगा मैं महताब सिंह नूं की जवाब देवांगा जाके। उस वेले नत्थे ने नत्थे खैर ने अपने मन विच सोचिया विचार कीती है बालक के संग मरना तारा। कहना मैं बालक नूं नहीं फड़ावांगा मैं बालक नूं फड़ाण तो पहला अपना आप कटवा लवांगा। रह हाँ जी रह औलाद जगत में मेरी। कहते जगत दे विच ए चाहे मेरी औलाद बन के रह जावे चाहे लोकी आखण चाहे मेरी औलाद खत्म हो जावे शोभा पाऊ जगत भलेरी। कहते जगत विच शोभा तो होवेगी वी नत्थे खैर ने अपनी जान ते खेड के महताब सिंह दे पुत्तर नूं बचा लिया। कहते आ तां गल होवेगी ना जगत दे विच वी आप तां मर गया नत्था खैर पर महताब सिंह दे अपने गुआंढी दे बच्चे नूं बचा गया। दोहरा तब नत्थे कंधे धरयो पिछों कंध टपाए। सार संगत जी उस वेले नत्थे खैर ने की कीता उधर तां फौज चढ़ी आ रही सी पिंड दे विच नत्थे कह रहे ने ना उह खेडदे होए बच्चे नूं 6 साल दे नूं उहनूं अपने मोढ़िआं ते बिठाया मोढ़िआं ते बिठा के कंध टप के घर तों पार चलिआ गया वी बच्चे की जान बच जाए। उधरों घोड़े भजा के आ रहे ने तुरक कंध टप के अपने मोढ़िआं ते बिठा के बच्चे नूं ते पार चलिआ गया भज गया। पंज पुरख किस संग चले पए घुमोवी राय। सार संगत जी ते पंज बंदे उहदे नाल होर चले ने क्योंकि पंज सी पिंड दा ते उहदे नाल कुछ कु उहदे नौकर चाकर उह वी नाल भजे ने ते गए किधर नूं उधर माड़ी कंबो की राह नूं उधर नूं भज ले। सका पुत्र अरपान जा तुहाडा संग सुधरवाना। सार संगत जी हुण केड़े केड़े नाल सन कहिंदे इक तां सी सका पुत्र नत्थे कह रहे अपना बच्चा वेखो गुआंढी दे बच्चे नूं तां बचा रहे पर अपना पुत्र उहदे नाल है। कहिंदे इक तां उहदा सका पुत्र इक उहदा भाणजा इक उहदा नौकर ते इक उहदा दरबान ਇਹ ਬੰਦੇ ਇਹਦੇ ਨਾਲ ਸਨ। ਸਿਖਰ ਦੁਪਹਿਰੇ ਪੀਟ ਮੈਂ ਲੰਘ ਗਏ ਕਮਦਾਨ। ਸਾਰ ਸਿੰਘ ਜੀ ਸਿਖਰ ਦੁਪਹਿਰੇ ਨੰਗੇ ਪੈਰੀ ਭੱਜ ਗਿਆ ਨੱਥਾ ਕਹਿਰ ਮਹਤਾਬ ਸਿੰਘ ਦੇ ਪੁੱਤਰ ਨੂੰ ਨਾਲ ਚੱਕ ਕੇ ਮੋਢਿਆਂ ਤੇ ਬਿਠਾ ਕੇ ਤੇ ਸਾਰੇ ਭੱਜ ਲਏ। ਚੌਪਈ ਹਰ ਭਗਤ ਨਿਰੰਜਨੀਏ ਸੁਣ ਪਾਈ। ਤੇ ਹਰ ਭਗਤ ਨਿਰੰਜਨੀਆ ਉਹ ਜਦੋਂ ਘਰੇ ਆਇਆ ਦਰਵਾਜ਼ਾ ਤੋੜਿਆ ਮਹਤਾਬ ਸਿੰਘ ਦੇ ਘਰ ਦਾ ਵੇਖਿਆ ਘਰੇ ਕੋਈ ਵੀ ਨਹੀਂ ਤੇ ਸੂਹ ਲੱਭੀ ਆ ਘਰ ਦੇ ਆਲੇ ਦੁਆਲੇ ਵੇਖਿਆ ਵੀ ਇਹ ਪੈਰਾਂ ਦੇ ਨਿਸ਼ਾਨ ਜਾਂਦੇ ਨੇ ਤੇ ਪੰਜ ਛੇ ਬੰਦੇ ਇੱਧਰ ਨੂੰ ਭੱਜੇ ਨੇ ਕੱਚੇ ਰਸਤੇ ਹੁੰਦੇ ਸੀ ਉਦੋਂ ਕਹਿੰਦੇ ਵੀ ਪੈੜ ਲੱਪੋ ਇਹਨਾਂ ਦੀ ਤੇ ਬੰਦੇ ਭੱਜ ਕੇ ਕਿੱਧਰ ਨੂੰ ਗਏ ਹਨ। ਨੱਥਾ ਗਏ ਸੋ ਕੰਧ ਟਪਾਈ। ਤੇ ਆ ਪਤਾ ਲੱਗ ਗਿਆ ਜੀ ਵੀ ਨੱਥਾ ਖਹਿਰਾ ਮਹਤਾਬ ਸਿੰਘ ਦੇ ਬੱਚੇ ਨੂੰ ਚੱਕ ਕੇ ਕੰਧ ਟੱਪ ਕੇ ਭੱਜ ਗਿਆ ਇਸਨੇ ਮਹਤਾਬ ਸਿੰਘ ਦੇ ਨਿਆਣੇ ਨੂੰ ਬਚਾ ਲਿਆ। ਤੁਰਤ ਦੌੜ ਉਹਨੇ ਚੁਗਲੀ ਖਾਈ। ਉਹਨੇ ਛੇਤੀ ਜਾ ਕੇ ਚੁਗਲੀ ਕੀਤੀ ਇਹਦਾ ਤਾਂ ਕੰਮ ਹੀ ਆਈ ਸੀ ਪਰ ਭਗਤ ਨਿਰੰਜਨੀ ਦਾ ਜਾ ਕੇ ਚੁਗਲੀ ਕੀਤੀ ਜੀ ਨੂਰਦੀਨ ਜੀ ਫੌਜਦਾਰ ਸਾਹਿਬ ਤੇ ਨੱਥੇ ਖਹਿਰੇ ਨੇ ਤਾਂ ਸਾਡੇ ਨਾਲ ਧੋਖਾ ਕੀਤਾ ਮਹਤਾਬ ਸਿੰਘ ਦੇ ਬੱਚੇ ਨੂੰ ਬਚਾ ਲਿਆ। ਗਯੋ ਨੱਠ ਆਇਓ ਜੈ ਤਾਈ। ਆ ਵੇਖੋ ਜੀ ਉਹ ਨੱਠ ਕੇ ਭੱਜ ਗਿਆ ਉਹਦੇ ਬੱਚੇ ਨੂੰ ਬਚਾਉਂਦਾ ਉਹ ਭੱਜਿਆ ਜਾਂਦਾ ਹੈ। ਸੋ ਨੱਠ ਗਏ ਨਾ ਰਹਿ ਗਾ ਮਾਰੀ। ਆ ਵੇਖੋ ਜੀ ਸਾਡੀ ਤਾਂ ਕੀ ਇੱਜ਼ਤ ਰਹਿ ਗਈ ਆ ਸਾਡੇ ਨੱਕ ਦੇ ਤਨੋਂ ਉਹਦੇ ਬੱਚੇ ਨੂੰ ਬਚਾ ਕੇ ਚਲਿਆ ਗਿਆ ਘਰ ਖਾਲੀ ਸੁੰਨਾ ਪਿਆ ਸਾਰਾ। ਚੜੋ ਤੁਰਤ ਦਿਸ ਲਈਏ ਮਾਰੀ। ਉਸੇ ਵੇਲੇ ਕਹਿੰਦਾ ਜੀ ਘੋੜੇ ਤੇ ਬੈਠੋ ਛੇਤੀ ਆਪਾਂ ਘੋੜਿਆਂ ਤੇ ਸਵਾਰ ਹੋ ਕੇ ਫੜੀਏ ਉਹਨਾਂ ਨੂੰ ਕਿਤੇ ਉਹ ਅੱਗੇ ਹੀ ਨਾ ਚਲੇ ਜਾਣ। ਸੁਣ ਫੌਜ ਤੁਰਤ ਹੈ ਚੜ ਪਈ। ਉਸੇ ਵੇਲੇ ਫੌਜਾਂ ਚੱਲੀਆਂ ਨੂਰਦੀਨ ਦੀਆਂ ਕਿੱਥੇ ਉਹ ਤਾਂ ਪੈਦਲ ਭੱਜੇ ਜਾਂਦੇ ਤੇ ਕਿੱਧਰੋਂ ਉੱਧਰ ਘੋੜਿਆਂ ਤੇ ਆ ਰਹੇ ਨੇ ਹੁਣ ਕਿੰਨੀ ਕੁ ਦੂਰ ਤੱਕ ਭੱਜ ਸਕਦੇ ਸੀ ਇੱਧਰੋਂ ਘੋੜਿਆਂ ਦੇ ਉੱਤੇ ਫੌਜ ਚੜੀ ਆ ਗਈ। ਪਹਿਲਾਂ ਜਾਏ ਸੋ ਪੈੜੇ ਲਈ। ਤੇ ਸਭ ਤੋਂ ਪਹਿਲਾਂ ਜਾ ਕੇ ਪੈੜ ਦੇਖੀ ਹੈ ਘਰ ਦੇ ਪਿੱਛੇ ਪਾਸੇ ਜਾ ਕੇ ਨਾ ਕੰਧ ਦੇ ਕੋਲੇ
ਵੇਖਿਆ ਵੀ ਆ ਪੈਰਾਂ ਦੇ ਨਿਸ਼ਾਨ ਉਧਰਲੇ ਪਾਸੇ ਨੂੰ ਜਾਂਦੇ ਹਨ। ਦੋਹਰਾ ਤਬ ਨੱਥੇ ਨੇ ਕੁਲ ਕਹਿਓ ਲੋਕਨ ਤੋਂ ਸਮਝਾਏ। ਉਸ ਵੇਲੇ ਨੱਥੇ ਖਹਿਰਾ ਜਿਹੜਾ ਭੱਜਿਆ ਜਾਂਦਾ ਸੀ ਉਸਨੇ ਆਪਣੇ ਬੰਦਿਆਂ ਨੂੰ ਇਹ ਗੱਲ ਆਖੀ ਹੈ, ਤੁਮ ਰਾਏ ਸਿੰਘ ਕੋ ਲੈ ਨਟੋ ਮੈਂ ਰਾਖੋ ਫੌਜ ਅਟਕਾਏ। ਸਾਧ ਸੰਗਤ ਜੀ, ਨੱਥਾ ਖਹਿਰਾ ਜਿਹੜਾ ਭੱਜਿਆ ਜਾਂਦਾ ਨਾ ਮਹਤਾਬ ਸਿੰਘ ਦੇ ਬੱਚੇ ਨੂੰ ਚੁੱਕ ਕੇ, ਉਹ ਕਹਿੰਦਾ ਵੀ ਭਾਈ ਗੱਲ ਸੁਣੋ, ਆਪਣੇ ਪੁੱਤਰ ਨੂੰ ਆਪਣੇ ਭਾਣਜੇ ਨੂੰ ਕਹਿੰਦਾ ਵੀ ਤੁਸੀਂ ਆ ਰਾਏ ਸਿੰਘ ਨੂੰ ਜਿਹੜਾ ਬੱਚਾ ਚੱਕਿਆ ਸੀ ਨਾ ਗੋਦੀ, ਉਹਦਾ ਨਾਂ ਹੈ ਰਾਏ ਸਿੰਘ। ਕਹਿੰਦੇ ਵੀ ਆਹ ਬੱਚੇ ਨੂੰ ਲੈ ਕੇ ਤੁਸੀਂ ਅੱਗੇ ਚਲੇ ਜਾਓ ਅਤੇ ਪਿੱਛੋਂ ਜਿਹੜੀ ਫੌਜ ਆ ਰਹੀ ਉਹਨਾਂ ਨੂੰ ਮੈਂ ਰੋਕਦਾ ਹਾਂ। ਨੱਥਾ ਖਹਿਰਾ ਕਹਿੰਦਾ ਉਹਨਾਂ ਨੂੰ ਮੈਂ ਰੋਕਦਾ, ਤੁਸੀਂ ਆ ਬੱਚੇ ਨੂੰ ਲੈ ਕੇ ਅੱਗੇ ਭੱਜ ਜਾਵੋ। ਨੱਥਾ ਖਹਿਰਾ ਆਪਣੇ ਪੁੱਤਰ ਨੂੰ ਆਖਦਾ, ਐ ਮੇਰੇ ਪੁੱਤਰ ਮੇਰੇ ਲਾਲ, ਤੂੰ ਆਪਣੇ ਇਸ ਲਾਲ ਨੂੰ ਲੈ ਕੇ ਚੱਲਿਆ ਜਾ। ਇਹ ਜਿਹੜਾ ਮਹਤਾਬ ਸਿੰਘ ਦਾ ਪੁੱਤਰ ਹੈ ਨਾ, ਇਹਨੂੰ ਆਪਣੇ ਨਾਲ ਲੈ ਕੇ ਇਹਦੀ ਉਂਗਲੀ ਫੜ ਕੇ ਤੂੰ ਭੱਜ ਜਾ। ਇਸ ਬਾਲਕ ਕੋ ਕੰਧੇ ਚੜਾਵੋ, ਇਸ ਬਾਲਕ ਨੂੰ ਆਪਣੇ ਮੋਢਿਆਂ ਤੇ ਬਿਠਾ ਲੈ। ਹੁਣ ਨੱਥੇ ਖਹਿਰੇ ਦਾ ਪੁੱਤਰ ਉਹ ਹਲੇ ਜਵਾਨ ਸੀ ਤੇ ਉਸਨੇ ਰਾਏ ਸਿੰਘ ਜਿਹੜਾ 6 ਸਾਲਾਂ ਦਾ ਉਸਨੂੰ ਆਪਣੇ ਮੋਢਿਆਂ ਤੇ ਬਿਠਾ ਲਿਆ। ਜੇ ਤੁਮ ਬਾਲਕ ਅਬ ਭੱਜ ਜਾਵੋ, ਕਹਿੰਦੇ ਜੇ ਤੂੰ ਬਾਲਕ ਨੂੰ ਇੱਥੇ ਹੀ ਛੱਡ ਗਿਆ ਇਸ ਨਿਆਣੇ ਨੂੰ, ਜਗਤ ਦੇ ਵਿੱਚ ਬੜੀ ਨਿੰਦਿਆ ਹੋਵੇਗੀ। ਲੋਕਾਂ ਨੇ ਆਖਣਾ ਵੀ ਆਪਣਾ ਪੁੱਤਰ ਤਾਂ ਬਚਾ ਲਿਆ ਤੇ ਮਹਤਾਬ ਸਿੰਘ ਦਾ ਪੁੱਤਰ ਮਰਵਾ ਦਿੱਤਾ, ਇਸ ਕਰਕੇ ਤੂੰ ਇਸ ਨੂੰ ਲੈ ਕੇ ਚੱਲਿਆ ਜਾ। ਜਾਂ ਸਾਰ ਸੰਗਤ ਜੀ, ਮਹਤਾਬ ਸਿੰਘ ਦਾ ਪੁੱਤਰ ਹੈ ਰਾਏ ਸਿੰਘ, ਆ ਜਿਹੜਾ ਛੋਟਾ ਜਿਹਾ ਬਾਲਕ 6 ਸਾਲ ਦਾ, ਤੇ ਹੁਣ ਜਦੋਂ ਤੁਰਕਾਂ ਦੀ ਫੌਜ ਆਉਂਦੀ ਹੈ ਤੇ ਤੁਰਕਾਂ ਦੀ ਫੌਜ ਜਿੱਥੇ ਨੱਥੇ ਖਹਿਰੇ ਨੂੰ ਮਾਰਦੀ ਹੈ ਉੱਥੇ ਇਸ ਬਾਲਕ ਦੀ ਗਰਦਨ ਦੇ ਉੱਤੇ ਵੀ ਵਾਰ ਹੁੰਦਾ ਹੈ। ਇਸ ਬਾਲਕ ਦੀ ਅੱਧੀ ਗਰਦਨ ਕੱਟੀ ਜਾਂਦੀ ਹੈ ਰਾਏ ਸਿੰਘ ਦੀ, ਆ 6 ਸਾਲ ਦੇ ਬਾਲਕ ਦੀ, ਤੇ ਬਾਅਦ ਦੇ ਵਿੱਚ ਇਹ ਬਾਲਕ ਕਿੱਦਾਂ ਬਚਦਾ ਹੈ ਤੇ ਇਸ ਬਾਲਕ ਦੇ ਘਰੇ ਇੱਕ ਪੁੱਤਰ ਜਨਮ ਲੈਂਦਾ ਭਾਈ ਰਤਨ ਸਿੰਘ ਭੰਗੂ, ਜਿਨ੍ਹਾਂ ਨੇ ਇਹ ਗ੍ਰੰਥ ਲਿਖਿਆ ਹੈ। ਇਸ ਕਰਕੇ ਸਾਧ ਸੰਗਤ ਜੀ, ਭਾਈ ਰਤਨ ਸਿੰਘ ਜੀ ਭੰਗੂ ਹੁਣ ਆਪਣੇ ਪਿਤਾ ਦਾ ਇਤਿਹਾਸ ਦੱਸਣ ਲੱਗੇ ਨੇ ਕਿ ਮੇਰਾ ਬਾਪੂ ਉਹ ਕਿੱਦਾਂ ਬਚਿਆ। ਉਹ ਦੱਸਦੇ ਨੇ ਕਿ ਮੇਰਾ ਬਾਪੂ ਉਦੋਂ 6 ਸਾਲਾਂ ਦਾ ਸੀ ਜਦੋਂ ਨੱਥਾ ਖਹਿਰਾ ਉਹਨੂੰ ਗੋਦੀ ਚੱਕ ਕੇ ਭੱਜਿਆ ਜਾਂਦਾ ਸੀ, ਤੇ ਮੇਰੇ ਬਾਪੂ ਨੇ ਕਿੱਦਾਂ ਉਹਦੀ ਜਾਨ ਬਚੀ ਤੇ ਕਿੱਦਾਂ ਉਹਦੀ ਗਰਦਨ ਨੂੰ ਟਾਂਕੇ ਲੱਗੇ, ਕਿੱਦਾਂ ਉਹ ਬਚਿਆ, ਉਹ ਕਥਾ ਆਪਾਂ ਕੱਲ੍ਹ ਦੇ ਪ੍ਰਸੰਗਾਂ ਦੇ ਵਿੱਚ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਇੱਕ ਵਾਰੀ ਫੇਰ ਆਪ ਸਰਬੱਤ ਸੰਗਤਾਂ ਨੂੰ ਚੇਤ ਦੇ ਸੰਗਰਾਮ ਦੇ ਦਿਹਾੜੇ ਦੀਆਂ ਅਤੇ ਸੰਮਤ ਨਾਨਕ ਸ਼ਾਹੀ 594 ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ ਹੋਣ ਜੀ। ਵਾਹਿਗੁਰੂ ਵਾਹਿਗੁਰੂ।